सी सुन रहे हो चावला न्यूज नेटवर्क टोरंटो CNN टोरंटो। मेरे नाल इस वक्त हाजिर ने सरदार जसबीर सिंह जी पट्टी। पट्टी साहब वेलकम जी, आनु स्वागत है, सत श्री अकाल। मेरे वालों भी आप जी सारे श्रोतों के दर्शकों को सत श्री अकाल। की हाल चाल, ठीक ठाक हो? बड़ी कृपा जी। कबड्डी खिडारी संदीप नंगल अंबिया के कतल की जिम्मेवारी पता लगा है कि गैंगस्टर लॉरेंस बिश्नोई ने ले ली है, पर जग्गू भगवानपुरिया ने खंडन किया। इतों शुरू करते हैं क्योंकि कबड्डी जगत के बड़ी सोग की लहर है। बड़ा मैं पढ़ रहा सी मुंडे की हिस्टरी कि बहुत मेहनत करके इस मुकाम तक पहुँचा और नशियां तो सुचेत करता सी, नशियां दे खिलाफ सीगा कि कबड्डी नू साफ सुथरे तरीके ना खड़ाया जावे। और दो बच्चे ने छोटे छोटे, हाँ जी, उन्हूं लैके परिवार नू लैके दुनिया भर दे विच कह लो कि कबड्डी दे इस स्टार दी जिहड़ी है खबर सुनदिया सार सोगमी लहर है। साडे इत्थे पता लगा है कि विश्व भर दे विच जिहड़े कबड्डी टूरनामेंट ने उन्हां दे विच बहुत सारे इस नौजवान नू इहदी मौत नू मद्देनज़र रखदिआं नहीं करवाए जाणगे। सो बड़ी सैड न्यूज़ है जे ये गैंगस्टर लॉरेंस बिश्नोई ने ली है दी जिम्मेवारी, की कहना चाहोगे? जिथों तक ये दी संदीप नंगल अंबिया के कतल की गल है, जो एक कतल होया उस लगभग टूरना समाप्त होया सी, लोग घरां जा रहे जी। जे कितने चलते टूरनामेंट होंदा तो शायद उत्थों कई बंदे हो रही मर ज्यादा नुकसान हो। चार पिस्टल लै, चार पिस्टल तो चारे खाली कीते, जे कितने पता लग जाना लोगों भी इन्हों को गोलियां मोग गई तो लोगों ने कुट कुट के मार देना जी। हुण संदीप पंजोई, संदीप जिहड़ा लॉरेंस बिश्नोई, उहदी फेसबुक तो पहला यह है कि उन्होंने इहदी जिम्मेवारी लै ली, पेसी मारिया। लेकिन अनमोल बिश्नोई ने मुड़ के उहदा टिप्पणी की कि यह फेक हैगी, असीं बिल्कुल नहीं मारिया, असीं इहो जिहे बंदिआं दा सत्कार करदे हां, साडी आम तशान। जग्गू भगवानपुरिया ने भी कहा कि उह साडा भरा सीगा, साडा इक परिवार दा अंग सीगा, असीं इहो जिहे लोकां दा बहुत सत्कार करदे हां, जिहड़ी फेक आईडी है पहलां वेख लिया करो, फिर कि उत्ते टिप्पणी करिया करो, फेक बड़ा कुछ हुंदा, फेक बहुत कुछ है। हाँ ठीक है, उन्होंने कहा भी जो गल गोली चलाई गई है उहदी मौत हुई है, बहुत मंदभागी, सानूं इह घाटा पूरा होण वाला नहीं जी। और करके तुहानूं वाकई ही जे जे लॉरेंस बिश्नोई अते जग्गू भगवानपुरिया, क्योंकि दोनों ही मतलब गैंगस्टर मने जांदे ने जी, केड़े कारना करके गैंगस्टर दे दोवें विरोधी ने, तां दोनां ने ही इहदी कीती आ निखेधी, ते इहनां दे जिहड़े हुंदे ने ना जी लिंक, ओ बड़ी दूर तक जाते होंगे ने, तो यह पता कर सकते हैं भी कांड किने कीता, क्यों कीता, किहदे कारण करके होया, क्योंकि एक खिडारी नूं जिहदा कोई नशियां दे नाल लैण देण नहीं आ, उहदा इस तरीके दे नाल दिन दिहाड़े मतलब गोलियां मार के उसनूं कतल कर देना एक बहुत वड्डी खबर है, बहुत वड्डी मतलब घटना है, छोटी जी घटना तो है नहीं, क्योंकि इधर भगवंत मान अजे सहु चुक रहा, तो कतल एडे वे खिडारी का हो जाना, ये कोई ना कोई मतलब बहुत अहम लिंक दे नाल जिहड़े हन जुड़दे हन। सोनिया गांधी ने पांच सूबे जिथे जिथे चोणां होईआं ने मंगे ने इस्तीफे, मामला चोणां दौरान माड़ी कार्यकारी जिहड़ी है वह दिखाई जांदा है। चलो सिद्धू तो गए हुण, सीधे हो गए, हाँ जी की कहना चाहोगे? बकायदा तौर पर भगवंत मान वजे घर गए ने जी, ते सुखपाल सिंह खहरा ने भी गल की, तो उन्हें पब्लिक दे विच इन्नी गल की भगवंत मान का फोन नहीं चुक रहा, ते बाकी एक करोड़ की मंग के नाल परिवार के बंदे ने एक जिहड़ी आ उह नौकरी दित्ती जावे, इहदे नाल भरपाई नहीं हुंदी, लेकिन सिर्फ एक सहायता माड़ी मोटी हेल्प की जाए, दो कुछ नहीं। जिहड़ी गल सोनिया गांधी ने की, एक पासे पंथ रतन फकरे कौम आप कल जाके मीटिंग च बह गया, ते किसे दी हिम्मत नहीं पई जाके उन्हां कोल अस्तीफा मंग ले, ते सरदार सतबीर सिंह बादल दी परंपरा अनुसार असीं हारे हां, तुसीं बकायदा तौर ते उहदे तों अस्तीफा दिओ, किसे अस्तीफा नहीं मंगिया, ते साडे सरदार प्रकाश सिंह बादल ने कहा कि जे तुसीं कहो ते इह अस्तीफा दे देणगे जी, ते अपने उहदे ते बने रहणगे। ਹੁਣ ਵੱਡੇ ਬਾਦਲ ਸਭ ਸਾਰੇ ਸਤਿਕਾਰ ਕਰਦੇ ਕਿ ਬੋਲਿਆ ਹੀ ਨਹੀਂ ਮੁੜ ਕੇ ਜੀ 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 ਜੀ, ਪਰ ਅਸੀਂ ਤਾਂ ਕਿਤੋਂ ਦੇਣਾ ਸੀ ਇਖਲਾਕੀ ਤੌਰ ਤੇ ਇਹਨਾਂ ਨੂੰ ਲਿਖ ਦੇਣਾ, ਰੱਖ ਕੇ ਦੇਣਾ ਚਾਹੀਦਾ ਸੀ ਅਸਤੀਫਾ,
और अस्तीफा रखा जाना चाहिए सी, जिहड़ा पापी दा पार्टी दा जिहड़ा है परंपरागत तरीका रहा, फिर देखदे की हुंदा सी। पर इहदा नुकसान होना आ, तुसी देख लो श्रोमणी अकाली दल नूं इस ना अस्तीफा दित्ते जाण दा ना मंगे जाण दा घुण वांगू होर खा लेना वा, घुण घुण ने होर खाणा इहनां नूं। देखियो तुसी बे इह नुकसान ज्यादा होना, क्योंकि सीनियर लीडरशिप जिहड़ी आ ਉਹ ਘੁੱਟ ਘੁੱਟ ਕੇ ਅੱਧੀ ਤਾਂ ਮਰ ਗਈ, ਅੱਧੀ ਮਰਨ ਨੂੰ ਤਿਆਰ ਆ। ਇਹੀ ਇਹੀ ਨੁਕਸਾਨ ਹੋ ਰਿਹਾ, ਸਮਝ ਨਹੀਂ ਰਹੇ। ਅਜੇ ਵੀ ਧੌਣ ਦੇ ਵਿੱਚ ਕਿੱਲਾ ਇਸੇ ਤਰ੍ਹਾਂ ਆ ਰਿਹਾ। ਸ਼੍ਰੋਮਣੀ ਅਕਾਲੀ ਦਲ ਕਿਸੇ ਇੱਕ ਪਰਿਵਾਰ ਦੀ ਜਗੀਰ ਨਹੀਂ। ਜੇ ਮੰਨਦੇ ਨੇ, ਜਥੇਦਾਰ ਸਾਹਿਬ ਕਹਿ ਰਹੇ ਨੇ, ਜਥੇਦਾਰ ਸਾਹਿਬ ਦੇ ਬਿਆਨ 'ਤੇ ਵੀ ਗੱਲ ਕਰਨੀ ਹੈ, ਜੇ ਜਥੇਦਾਰ ਸਾਹਿਬ ਕਹਿ ਰਹੇ ਨੇ ਜਿਸ ਤਰੀਕੇ ਦੇ ਨਾਲ, ਉਹ ਤਾਂ ਸਾਰੇ ਸਾਰੇ ਪੰਥ ਨੂੰ ਸ਼੍ਰੋਮਣੀ ਗੁਰਦੁਆਰਾ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਮੰਨਦੇ ਨੇ, ਅਤੇ ਪਰ ਇੱਥੇ ਤਾਂ ਬੱਬਾ ਲੱਗਾ ਹੋਇਆ। ਮਗਲ ਕਹਿ ਲਓ ਕਿ ਇਹ ਸਾਡਾ ਗਰੁੱਪ ਹੈ, ਇਹ ਸਾਡੇ ਸਾਡੇ ਮੁਤਾਬਕ ਚੱਲਣਾ, ਅਸੀਂ ਜਿੱਤੀਏ ਚਾਹੇ ਹਾਰੀਏ, ਇਹਦੇ ਅੱਗੋਂ ਸ਼੍ਰੋਮਣੀ ਅਕਾਲੀ ਦਲ ਲਾ ਦਿਓ। ਫਿਰ ਤਾਂ ਆਮ ਪਾਰਟੀ ਵਰਕਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਨਾਲ ਕਿਤੇ ਵੀ ਜੁੜਿਆ ਆ, ਉਹਨੂੰ ਦੁਖੀ ਨਾ ਹੋਊਗਾ ਵੀ ਆਹ ਹਾਲਤ ਹੋ ਗਈ, ਹੈ ਨਾ? ਕਿਉਂ ਭੱਟੀ ਸਾਹਿਬ? ਜੀ, ਜਿਹੜਾ ਸ਼੍ਰੋਮਣੀ ਅਕਾਲੀ ਦਲ ਸੀ ਨਾ ਜੀ, ਸ਼੍ਰੋਮਣੀ ਅਕਾਲੀ ਦਲ ਜੀ, ਸ਼੍ਰੋਮਣੀ ਅਕਾਲੀ ਦਲ ਦਾ ਉਗ ਤੇ 1996 ਚ ਹੀ ਪੈ ਗਿਆ ਸੀ ਮੋਗੇ ਤੇ, ਜਦੋਂ ਕਹਿ ਦਿੱਤਾ ਗਿਆ ਸੀ ਵੀ ਸਾਡੀ ਇਹ ਪੰਥਕ ਪਾਰਟੀ ਨਹੀਂ, ਇਹ ਪੰਜਾਬੀ ਪਾਰਟੀ ਬਣ ਗਈ ਜੀ। ਹੁਣ ਜਥੇਦਾਰ ਸਾਹਿਬ ਕਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ, ਇਹ ਨਹੀਂ ਕਰਦੇ, ਇਹ ਨ਀ ਪਤਾ, ਲੇਕਿਨ ਜਿਹੜਾ ਲਫ਼ਜ ਵਰਤਿਆ ਉਹਨਾਂ ਬਦਤਮੀਜ਼ ਹੋ ਗਏ। ਜਥੇਦਾਰ ਜੀ, ਤੁਹਾਡੇ ਤੇ ਦਬਾਅ ਪੈ ਰਿਹਾ, ਆਪਣੇ ਲਫ਼ਜ਼ ਵਾਪਸ ਲਓ। ਇਹਦਾ ਮਤਲਬ ਸਿੱਖ ਬਦਤਮੀਜ਼ ਹੋ ਗਏ ਤੇ ਸਿੱਖਾਂ ਦੀ ਕੈਟਾਗਰੀ ਚ ਜਥੇਦਾਰ ਸਾਹਿਬ ਵੀ ਤੇ ਹੁੰਦੇ ਨਾ ਸ਼ਾਮਿਲ? ਬਿਲਕੁਲ ਇਹਦੇ ਤੇ ਕਈ ਲੀਡਰਾਂ ਨੇ ਤੇ ਬਿਆਨ ਦਿੱਤੇ, ਲੇਕਿਨ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਸਾਬਕਾ ਡਿਪਟੀ ਜੋ ਚੀਫ ਮਿਨਿਸਟਰ, ਉਹਨਾਂ ਨੇ ਪੱਤਰ ਲਿਖਿਆ ਜਥੇਦਾਰ ਸਾਹਿਬ ਨੇ, ਜਥੇਦਾਰ ਜੀ 21 ਸਪਸ਼ਟ ਕਰੋ, ਤੁਸੀਂ ਜਿਹੜੇ ਅਕਾਲੀ ਦਲ ਬਾਦਲ ਵਾਲੇ ਉਹਨਾਂ ਦੀ ਜਥੇਦਾਰ ਹੋ ਕਿ ਸਾਰੀ ਕੌਮ ਦੇ ਜਥੇਦਾਰ? ਬਿਲਕੁਲ ਬਿਲਕੁਲ, ਬਹੁਤ ਵਧੀਆ। ਜੇ ਤੁਸੀਂ ਕੌਮ ਦੇ ਜਥੇਦਾਰ ਤਾਂ ਵੀ ਸਪਸ਼ਟ ਕਰਦੇ, ਜੇ ਤੁਸੀਂ ਕੌਮ ਦੇ ਜਥੇਦਾਰ ਤਾਂ ਵੀ ਸਪਸ਼ਟ ਕਰਦੇ। ਅਗਲੀ ਗੱਲ, ਤੁਸੀਂ ਬਦਤਮੀਜ਼ੀ ਦੀ ਗੱਲ ਕੀਤੀ ਹੈ, ਬਦਤਮੀਜ਼ੀ ਲਫ਼ਜ਼ ਤੁਹਾਨੂੰ ਕੋਈ ਅਧਿਕਾਰ ਨਹੀਂ, ਤੁਸੀਂ ਕੌਮ ਵਾਸਤੇ ਵਰਤੋ। ਇੱਥੇ ਤੇ ਗੁਰੂ ਨੂੰ ਕਿਹਾ, ਗੁਰੂ 20 ਵਿਸਪੇ ਤੇ ਸੰਗਤ 21 ਵਿਸਪੇ, ਤੁਸੀਂ ਕਿਹੜੇ ਬਾਗ ਜੀ? ਭਾਈ ਰਣਜੀਤ ਸਿੰਘ ਨੇ ਪੂਰੀ ਵਿਆਖਿਆ ਕਰਕੇ ਦੱਸਿਆ, ਗਿਆਨੀ ਜੀ ਜੋ ਤੁਸੀਂ ਕਹਿ ਰਹੇ ਹੋ, ਤੁਸੀਂ ਬਾਦਲ ਦੇ ਚਾਬੀ ਦੇ ਕੇ ਛੱਡੇ ਹੋਏ ਖਟਵਾਉਣੇ ਹੋ, ਪਹਿਲਾਂ ਹੁਣ ਦੇ ਰਹੇ ਨੇ, ਜਦੋਂ ਏਦਾਂ ਕੌਮਾਂ ਹਰ ਅਕਾਲੀ ਦਲ ਹਾਰਦਾ ਰਿਹਾ, ਹਰ ਸਿੱਖ ਹਾਰਦੇ ਰਹੇ ਨੇ, ਤੇ ਜਿੰਨੇ ਵੀ ਅਕਾਲੀ ਦਲ ਹੁੰਦੇ ਜਥੇਦਾਰ ਅਕਾਲ ਤੱਕ ਤੁਸੀਂ, ਲੇਕਿਨ 94 ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅਸੀਂ ਵਾਜੀ ਸੀ ਦਿੱਤਾ, ਬਾਕੀ ਸਾਰਾ ਦਿੱਤਾ ਸੀ, ਜਿਹਦੇ ਵਿੱਚੋਂ ਅੰਮ੍ਰਿਤਸਰ ਐਲਾਨਨਾਮਾ ਨਿਕਲਿਆ ਸੀ, ਜਿਹਨੂੰ ਐਲਾਨਨਾਮਾ ਕਹਿੰਦੇ ਅੱਜਕੱਲ, ਜਿਹਦੇ ਤੇ ਪਹਿਰਾ ਸਿੰਘ ਸਰਦਾਰ ਸਿਮਰ ਸਿੰਘ ਮੰਨ ਦਿੱਤਾ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਣਾਇਆ ਗਿਆ ਸੀ, ਤੇ ਟੌੜਾ ਸਾਹਿਬ ਜਿਹੜੇ ਸੀ ਉਹ ਚੌਥੇ ਦਿਨ ਜਾ ਕੇ ਬਾਦਲ ਪਿੰਡ ਜਾ ਕੇ ਉਹਨੂੰ ਸਮਝੌਤਾ ਕਰ ਰਹੇ ਸੀ, ਤੇ ਮੁੜ ਕੇ ਸਾਰੇ ਖਿੰਡ ਪੁੰਡ ਗਿਆ ਸੀ ਜੱਡੂਆਂ ਦੀ ਪਸੇਰੀ ਵਾਂਗੂ। ਇਸੇ ਕਰਕੇ ਜਥੇਦਾਰ ਦੇ ਤੇ ਟਿੱਪਣੀਆਂ ਹੋ ਰਹੀਆਂ, ਜਥੇਦਾਰ ਦੀ ਟ੍ਰੋਲਿੰਗ ਹੋ ਰਹੀ ਆ ਵੀ ਤੁਸੀਂ ਇੱਕ ਤੇ ਕੌਮ ਨੂੰ ਬਦਤਮੀਜ਼ ਕਿਹਾ, ਇੱਕ ਤੁਸੀਂ ਇਹ ਸਪਸ਼ਟ ਕਰੋ ਵੀ ਤੁਸੀਂ ਸਿਰਫ ਸ਼੍ਰੋਮਣੀ ਬਾਦਲ ਅਕਾਲੀ ਦਲ ਬਾਦਲ ਦੇ ਜਥੇਦਾਰ ਹੋ, ਪੂਰੀ ਕੌਮ ਦੇ ਜਥੇਦਾਰ? ਦੋਵਾਂ ਗੱਲਾਂ ਸਪਸ਼ਟ, ਦੋ ਚੀਜ਼ਾਂ ਜੀ ਵੇਖੋ, ਇਹਦੇ ਚ ਤਖਤਾਂ ਦੇ ਜਥੇਦਾਰ ਆਉਂਦੇ ਨੇ, ਇਹਦੇ ਵਿੱਚ ਵੱਖ ਵੱਖ ਪਾਰਟੀਆਂ ਦੇ ਨਾਲ ਜੁੜੇ ਹੋਏ ਸਿੱਖ ਆਉਂਦੇ ਨੇ। ਸਭ ਤੋਂ ਵੱਡੀ ਗੱਲ, ਪੰਜਾਬ ਦੇ ਵਿੱਚ ਰਹਿੰਦਾ ਹੋਇਆ ਦਰਬਾਰ ਸਾਹਿਬ ਦੇ, ਸ੍ਰੀ ਤਰਨ ਤਾਰਨ ਸਾਹਿਬ ਦੇ ਜਾਂ ਵੱਖ ਵੱਖ ਗੁਰਦੁਆਰਾ ਸਾਹਿਬ ਦੇ ਹਜੂਰੀ, ਰਾਗੀ, ਢਾਡੀ, ਕਥਾਵਾਚਕ ਅਤੇ ਹੈੱਡ ਗ੍ਰੰਥੀ, ਜਿਨ੍ਹਾਂ ਦੀ ਪਦਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨਾਲੋਂ ਮੇਰੀ ਨਿਗਾਹ ਦੇ ਵਿੱਚ ਉੱਚੀ ਆ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜੂਰੀ ਦੇ ਵਿੱਚ ਜਦੋਂ ਤੁਸੀਂ ਹੈੱਡ ਗ੍ਰੰਥੀ ਸਾਹਿਬਦੇ ਹੋ, ਤਾਂ ਹੈੱਡ ਗ੍ਰੰਥੀ ਦੀ ਪਰੰਪਰਾ ਕਿੱਥੋਂ ਸ਼ੁਰੂ ਹੋਈ ਆ? ਦੇਖੋ ਤੁਸੀਂ, ਗੁਰੂ ਸਾਹਿਬ ਨੇ ਆਪ ਹੈੱਡ ਗ੍ਰੰਥੀ ਸਾਹਿਬ ਸਾਧਿਆ, ਇਹਨਾਂ ਨੂੰ ਤੇ ਇਹ ਨਹੀਂ ਪਤਾ ਨਾ ਕਿਹੜਾ ਸੀ ਪਹਿਲਾਂ, ਇਹਨਾਂ ਨੂੰ ਤਾਂ ਫਿਰ ਤੁਸੀਂ ਕਹਿੰਦੇ ਉਹ ਨਾਂ ਲਫ਼ਜ਼ ਵਰਤੋਂ ਨਹੀਂ ਮੈਂ ਵਰਤਦਾ, ਇਹਨਾਂ ਨੂੰ ਤੇ ਉਹ ਨਹੀਂ ਪਤਾ ਨਾ ਵੀ ਕਿਹੜਾ ਸੀ ਪਹਿਲਾਂ। ਅੱਛਾ, ਜਿਹੜੇ ਚੋਬਦਾਰ ਬੈਠੇ ਇਹਨਾਂ ਨੂੰ ਪੁੱਛ ਲਿਓ ਵੀ ਗੁਰੂ ਮਹਾਰਾਜ ਨੇ ਜਦੋਂ ਇੱਥੇ ਗੁਰੂ ਸਾਹਿਬ ਦੀ ਪਹਿਲਾ ਹੁਕਮਨਾਮਾ ਲਿਆ ਕਿੰਨੇ ਲਿਆ ਸੀ, ਅਤੇ ਕਿਹੜਾ ਗ੍ਰੰਥੀ ਸਾਜਿਆ ਸੀਗਾ? ਉਹ ਪਦਵੀ ਆ, ਅਤੇ ਤੁਸੀਂ ਉਹਨਾਂ ਨੂੰ ਬਦਤਮੀਜ਼ ਕਹਿ ਰਹੇ ਹੋ ਵੀ ਉਹਨਾਂ ਨੇ ਆਪਣੀ ਮਰਜ਼ੀ ਨਾਲ ਵੋਟ ਪਾ ਦਿੱਤੀ। ਇਹ ਤਾਂ ਸਾਡੇ ਦੇਸ਼ ਦਾ ਸੰਵਿਧਾਨ ਸਾਨੂੰ ਇਹ ਆ ਗਿਆ ਆਜ਼ਾਦੀ ਦਿੰਦਾ, ਜਿਸ ਆਜ਼ਾਦੀ ਦੀ ਖਾਤਰ ਗੁਰੂ ਸਾਹਿਬਾਨਾਂ ਨੇ ਸ੍ਰੀ ਸਾਹਿਬ ਸਾਨੂੰ ਬਖਸ਼ੀ ਤੁਹਾਡੀ ਆਜ਼ਾਦੀ ਵਾਸਤੇ,
ਇਹ ਗੁਰੂਆਂ ਨਾਲ ਉੱਚੇ ਹੋ ਗਏ। ਬਦਤਮੀਜ਼ੀਆਂ ਵਾਲੇ ਲਫ਼ਜ਼ ਅਸੀਂ ਨਹੀਂ ਵਰਤ ਸਕਦੇ ਇਹਨਾਂ ਵਾਸਤੇ, ਇਹ ਇਹਨਾਂ ਨੇ ਬਦਤਮੀਜ਼ੀ ਲਫ਼ਜ਼ ਸਾਰਿਆਂ ਨੇ ਵਰਤ ਕੇ ਆਪਣੇ ਆਪ ਨੂੰ ਵਿੱਚ ਰੱਖਿਆ ਕਿ ਨਹੀਂ ਰੱਖਿਆ, ਸਵਾਲ ਤਾਂ ਇਹ ਪੈਦਾ ਹੁੰਦਾ। ਗੱਲ ਇਹ ਹੈ ਜੀ, ਪਹਿਲੀ ਗੱਲ ਤੇ ਇਹ ਜਦੋਂ ਜਥੇਦਾਰ ਸਾਹਿਬ ਦੀ ਨਿਯੁਕਤੀ ਹੋਈ ਸੀ ਇਹਨਾਂ ਨੂੰ ਹੈੱਡ ਗ੍ਰੰਥੀ ਨੇ ਸੁਰਫਾ ਦੇਣ ਤੋਂ ਇਨਕਾਰ ਕਰਤਾ। ਦੱਸੋ ਇਨਕਾਰ ਕਿਉਂ ਕੀਤਾ ਸੀ? ਹੈੱਡ ਗ੍ਰੰਥੀ ਗਿਆਨੀ ਜਗਤਾਰ ਸਿੰਘ ਕਹਿੰਦਾ ਵੀ ਜਦੋਂ ਅਸੀਂ ਇੰਟਰਵਿਊ ਲਈ ਆ ਇੱਥੇ ਗ੍ਰੰਥੀਆਂ ਦੀ ਤੇ ਇਹ ਵਿਅਕਤੀ ਗ੍ਰੰਥੀ ਦੀ ਇੰਟਰਵਿਊ ਚ ਫੇਲ ਹੋਇਆ ਸੀ, ਪੰਜ ਬੰਦੇ ਬੈਠੇ ਸੀ ਇੰਟਰਵਿਊ ਲੈਣ ਵਾਸਤੇ ਤੇ ਤੁਸੀਂ ਉਹਨੂੰ ਜਸਰ ਬਣਾ ਰਹੇ ਹੋ, ਕਹਿੰਦਾ ਮੈਂ ਸਰਪੰਚ ਦਿੰਦਾ ਇਹਨੂੰ ਘੱਟੋ ਘੱਟ। ਹੁਣ ਦੇਖ ਲੋ ਜੀ ਸਾਡੀ ਇਹ ਵੀ ਪਰੰਪਰਾ ਰਹੀ ਹੈ ਵੀ ਜਿੰਨਾ ਚਿਰ ਹੈੱਡ ਗ੍ਰੰਥੀ ਦਰਬਾਰ ਸਿੰਘ ਸਰੂਪਾ ਨਹੀਂ ਦਿੰਦਾ ਉਹਨਾਂ ਚਿਰ ਨਹੀਂ ਮਿਲਦੀ ਕਿਸੇ ਵੀ ਤਖ਼ਤ ਦੇ ਜਸਰ। ਦੇਖ ਲੋ ਫਿਰ ਜਥੇਦਾਰ ਬਣਾ ਦਿੱਤਾ ਹੈ ਤੇ ਉਹਨੇ ਤਾਂ ਫਿਰ ਜਿਹਨੇ ਜਥੇਦਾਰ ਬਣਾਇਆ ਉਹ ਭਾਈ ਰਣਜੀਤ ਸਿੰਘ ਦੇ ਕਹਿਣ ਵਾਂਗੂ ਸਾਬਕਾ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ, ਜਿੰਨੀ ਚਾਬੀ ਭਰੀ ਉਹਨਾਂ ਹੀ ਚੱਲਣਾ। ਠੀਕ ਹੈ ਨਾ ਫਿਰ, ਹਾਂਜੀ ਹਾਂਜੀ ਜਥੇਦਾਰ ਜੀ ਤੁਸੀਂ ਕਹਿੰਦੇ ਜਿਹੜੀ ਮੇਰੀ ਕੌਮ ਵਕਤ ਵੀ ਜੋ ਚੁੱਕੀ, ਠੀਕ, ਤੁਸੀਂ ਦੋ ਤਖ਼ਤਾਂ ਦੇ ਜਥੇਦਾਰ ਹੋ, ਜਿੱਥੇ ਜਿੱਥੇ ਤੁਸੀਂ ਜਥੇਦਾਰ ਉੱਥੇ ਉੱਥੇ ਜਿਹੜੇ ਜਿਹੜੇ ਅਕਾਲੀ ਦਲ ਨਿਹੰਗ ਦੇ ਬਾਟੇ ਨੂੰ ਮੰਜਿਆ ਗਿਆ, ਤੁਸੀਂ ਕਿੱਥੇ ਸੀ ਉਦੋਂ? ਕਿਉਂ ਨੀ ਲੋਕਾਂ ਨੂੰ ਸਿੱਖੀ ਪਰੰਪਰਾ ਬਾਰੇ ਜਾਣੂ ਕਰਾਇਆ? ਕਿਉਂ ਕਿ ਸਿਧਾਂਤਰਾਇਆ? ਕੀ ਕੀਤਾ ਤੁਸੀਂ? ਕਿਉਂ ਸੁੱਤੇ ਦੇ ਅੰਦਰ ਵੜ ਕੇ ਤੁਸੀਂ? ਅੰਮ੍ਰਿਤਸਰ ਗੁਰੂਆਂ ਪੀਰਾਂ ਪੈਗੰਬਰਾਂ ਭਗਤਾਂ ਦੀ ਧਰਤੀ ਹੈ, ਜਿਹਨੂੰ ਸਿੱਖਾਂ ਦਾ ਮੱਕਾ ਵੀ ਕਿਹਾ ਜਾਂਦਾ। 11 ਸੀਟਾਂ ਦੇ ਵਿੱਚੋਂ ਜਿਹੜੀਆਂ ਸੀ ਇਹਨਾਂ ਨੂੰ ਕਿੰਨੀ ਇੱਕ ਮਿਲੀ ਜੇ ਇੱਕ ਮਿਲੀ, ਉਹ ਵੀ ਜਿਹੜੀ ਪਿਛਲੇ ਸਮੇਂ ਦੇ ਕੰਮ ਕੀਤੇ ਸੀ ਮਾੜੇ ਮੋਟੇ ਲੋਕਾਂ ਨੇ, ਮਜੀਠੀ ਨੇ ਉਹਦੀ ਵਾਈਫ ਨੂੰ ਮਿਲ ਗਈ, ਬਾਕੀ 10 ਸੀਟਾਂ ਜਿਹੜੀਆਂ ਬਸ ਗਈ। ਇੱਥੋਂ ਦੀ ਗੱਲ ਤਲਵੰਡੀ ਸਾਹਿਬ ਉਹਦੀ ਗੱਲ ਕਰ ਲਓ, ਤੁਹਾਡੀ ਆਪਣੀ ਸੀਟ ਜਿੱਥੇ ਤਰ੍ਹਾਂ ਤਖ਼ਤ ਸ੍ਰੀ ਦਮਦਮਾ ਸਾਹਿਬ ਜਿੱਥੇ ਤੁਸੀਂ ਜਥੇਦਾਰ ਪੱਕੇ ਜਥੇਦਾਰ ਤੁਸੀਂ, ਉੱਥੋਂ ਦੀ ਸੀਟ ਜਿੱਥੇ ਵੀ ਉੱਥੇ ਕਿਉਂ ਹਾਰਿਆ ਵਾ ਅਕਾਲੀ ਦਲ ਪਤਾ ਕਰੋ ਜਾ ਕੇ ਤੁਸੀਂ, ਤੁਹਾਡੇ ਚ ਘੱਟ ਆ ਕਿ ਅਕਾਲੀ ਦਲ ਚ ਘੱਟ ਹੈ, ਕੌਮ ਚ ਘੱਟ ਘੱਟ ਹੈ ਠੀਕ ਖੜੀ। ਬੜੇ ਸਾਹਿਬ ਆਪਾਂ ਇੱਕ ਸਵਾਲ ਤੇ ਗੱਲ ਕਰ ਲੈਣੀ ਆ, 10 ਮਿੰਟ ਨੇ, ਵਾਕਿਆ ਹੀ ਸਿੱਖ ਬਦਤਮੀਜ਼ ਨੇ ਜਥੇਦਾਰ ਸਾਹਿਬ ਦੀ ਗੱਲ ਨੂੰ ਅੱਗੇ ਤੋਰਦੇ ਹੋਏ, ਵਾਕਿਆ ਹੀ ਸਿੱਖ ਬਦਤਮੀਜ਼ ਨੇ ਸਰਸੇ ਸਾਧ ਨੂੰ, ਸਿੱਖ ਜਿਹੜੇ ਬਦਤਮੀਜ਼ ਸੀ ਉਹਨਾਂ ਨੇ ਮਾਫ਼ੀਨਾਮਾ ਚਿੱਠੀ ਆਪ ਮਾਫ਼ੀ ਦਿੱਤੀ, ਸਿੱਖ ਵਾਕਿਆ ਹੀ ਬਦਤਮੀਜ਼ ਨੇ, ਉਹ ਸਿੱਖ ਬਦਤਮੀਜ਼ ਨੇ ਜਿਨ੍ਹਾਂ ਨੇ ਗੁਰੂ ਦੀ ਗੋਲਕ ਦੇ ਵਿੱਚੋਂ ਚੜਾਵਾ ਕੱਢ ਕੇ ਅਤੇ ਉਸ ਦਾ ਸਪਸ਼ਟੀਕਰਨ ਅਖਬਾਰਾਂ ਦੇ ਵਿੱਚ ਛੁਪਾ ਕੇ ਇਸ਼ਤਿਹਾਰ ਛਾਪੇ, 90 ਲੱਖ ਰੁਪਇਆ, ਵਾਕਿਆ ਹੀ ਸਿੱਖ ਬਦਤਮੀਜ਼ ਨੇ, ਵਾਕਿਆ ਹੀ ਸਿੱਖ ਬਦਤਮੀਜ਼ ਨੇ ਕਿ ਤੁਹਾਡੇ ਵੱਲੋਂ ਲਾਈ ਹੋਈ ਤਨਖਾਹ ਨੂੰ ਭੁਗਤ ਕੇ ਫਿਰ ਜਾ ਕੇ ਉਸ ਬਲਾਤਕਾਰੀ ਸਾਧ ਦੇ ਡੇਰੇ ਦੇ ਉੱਤੇ ਤਲਵੇ ਚੱਟਦੇ ਨੇ, ਵਾਕਿਆ ਹੀ ਸਿੱਖ ਬਦਤਮੀਜ਼ ਨੇ ਜੋ 328 ਸਰੂਪਾਂ ਦਾ ਹਿਸਾਬ ਮੰਗਦੇ ਨੇ, ਵਾਕਈ ਸਿੱਖ ਬਦਤਮੀਜ਼ ਨੇ ਜੋ ਉੱਥੇ ਬੈਠੇ ਹੋਏ ਸ਼ਾਂਤਮਈ ਮੋਰਚਾ ਲਾ ਕੇ ਅਤੇ ਅਣਪਛਾਤੀ ਪੁਲਿਸ ਨੇ ਤੁਹਾਡੇ ਪੰਥ ਰਤਨ ਦੀ ਸਰਕਾਰ ਦੇ ਵੇਲੇ ਗੋਲੀਆਂ ਮਾਰ ਕੇ ਸ਼ਹੀਦ ਕਰਤੇ, ਵਾਕਿਆ ਹੀ ਸਿੱਖ ਬਦਤਮੀਜ਼ ਨੇ, ਹੈ ਜਵਾਬ? ਵਾਕਿਆ ਹੀ ਸਿੱਖ ਬਦਤਮੀਜ਼ ਨੇ, ਉਹ ਸਿੱਖ ਬਦਤਮੀਜ਼ ਨੇ ਜਿਨ੍ਹਾਂ ਨੇ ਸਿੱਖ ਇਤਿਹਾਸ ਦੀਆਂ ਕਿਤਾਬਾਂ ਹਿੰਦੀ ਵਿੱਚ ਛੁਪਾ ਕੇ ਆਪਣੇ ਗੁਰੂਆਂ ਨੂੰ ਘੋਰ ਨਿਰਾਦਰ ਕਰਕੇ ਵੰਡਿਆ, ਵਾਕਿਆ ਹੀ ਸਿੱਖ ਬਦਤਮੀਜ਼ ਨੇ ਜਿਹੜੇ ਅੱਜ ਉੱਥੇ ਬੈਠੇ ਉਹਨਾਂ ਕਿਤਾਬਾਂ ਦਾ ਹਿਸਾਬ ਮੰਗ ਰਹੇ ਨੇ, ਅਤੇ ਜਿਹੜੇ ਕਹਿ ਰਹੇ ਨੇ ਕਿ ਇਹ ਤਾਂ ਜੀ ਦੱਬੇ ਮੁਰਦੇ ਖੇਡਦੇ, ਵਾਕਿਆ ਹੀ ਸਿੱਖ ਬਦਤਮੀਜ਼ ਨੇ। ਚਾਵਲਾ ਸਾਹਿਬ ਅੱਜ ਮੈਨੂੰ ਪ੍ਰਿੰਸੀਪਲ ਸੂਬਾ ਸਿੰਘ ਜੀ ਉਹਨਾਂ ਨੇ ਕਈ ਗੱਲਾਂ ਕੀਤੀਆਂ, ਮੈਂ ਉੱਥੇ ਲਿਖੂੰਗਾ ਵੀ ਜ਼ਰੂਰ ਜੀ। ਪ੍ਰਿੰਸੀਪਲ ਸੂਬਾ ਸਿੰਘ ਵੀ ਕਹਿਣ ਲੱਗੇ ਵੀ ਜਿਹੜੀ ਨਿਰੰਕਾਰੀਆਂ ਦੇ ਸਿੱਖ ਮਾਰੇ ਗਏ ਸੀ ਉਹ ਨਿਰੰਕਾਰੀਆਂ ਨਹੀਂ ਮਾਰੇ ਸੀ, ਓਡੀ ਜਿਹੜਾ ਜੋਸ਼ੀ ਸੀਗਾ DSP, ਜਦੋਂ ਸਿੱਖ ਜਿਹੜੇ ਗਏ ਨੇ ਇਹਨਾਂ ਨੇ ਜਾ ਕੇ ਪਹਿਲਾ ਬੈਰੀਅਰ ਤੋੜਤਾ, ਦੂਜਾ ਤੋੜਤਾ, ਤੀਜਾ ਬੈਰੀਅਰ ਤੋੜਨ ਲੱਗੇ ਤੇ ਉਹਨੇ ਫਿਰ ਸਿੱਧੀ ਗੋਲੀ ਮੱਥੇ ਤੇ ਪਿਸਟਲ ਰੱਖ ਕੇ ਮਾਰੀ ਸੀ ਉਹਦੇ ਆਪਣੇ ਫੌਜਾ ਸਿੰਘ ਪਹਿਲੀ ਗੋਲੀ ਮਾਰੀ ਉਹ ਡਿੱਗ ਪਿਆ, ਮੁੜ ਕੇ ਉਹਦੇ 2-4 ਗੋਲੀਆਂ ਹੋਰ ਇੱਕ ਇਮਾਰਤੀਆਂ ਮਾਰੀਆਂ, ਮੁੜ ਕੇ ਉਹਨੇ ਅੰਧਾ ਤੋਂ ਫਾਇਰ ਕੀਤਾ, ਲੋਕ ਭੱਜ ਗਏ, ਫਿਰ ਉਹਨਾਂ ਜਿਹੜੀਆਂ ਇੱਥੇ ਰੱਥੀ ਦੀਆਂ ਉਹ ਫਾਇਰ ਕੀਤੀ, ਉਹਦੇ ਵਿੱਚ ਬੰਦੇ ਮਰੇ ਨੇ। ਇਹ ਆਂਦਾ ਮੈਂ ਨੀ ਕਹਿੰਦਾ, ਗੁਰਮੁਖ ਸਿੰਘ ਗੜਵਈ ਸਿੱਖ ਸੰਤਾਂ ਦਾ
ਉਹਨੇ ਆ ਕੇ ਆਪਣੀ ਇੱਕ ਪੱਕੀ ਰਾਈਫਲ ਤੋਂ ਗੋਲੀ ਜਾਂਦੇ, ਉਹਦੇ ਨਾਲ ਇੱਕ ਦੋ ਬੰਦੇ ਹੋਰ ਮਰੇ ਹੋਣਗੇ, ਮੈਨੂੰ ਇਹ ਜਾਣਕਾਰੀ ਨਹੀਂ। ਲੇਕਿਨ ਜਿਹੜਾ ਅਨੂਪ ਸਿੰਘ ਇੰਸਪੈਕਟਰ ਸੀ, ਸਿਟੀ ਇੰਸਪੈਕਟਰ, ਜਦੋਂ ਦੀ ਗਵਾਹੀ ਹੋਣੀ ਸੀ ਤੇ ਉਹਨੇ ਗਵਾਹੀ ਇਹ ਲਿਖ ਕੇ ਲੈ ਕੇ ਗਿਆ ਸੀ, ਲਿਖੀ ਸੀ ਵੀ ਬਕਾਇਦਾ ਤੌਰ ਤੇ ਇਹ ਲੁਕ ਜਿਹੜਿਆ ਉਹ ਨਿਰੰਕਰ ਦੀ ਗੋਲੀ ਨਾਲ ਨਹੀਂ ਮਰੇ, ਇਹ ਪੁਲਿਸ ਦੀ ਗੋਲੀ ਨਾਲ ਮਰਿਆ। ਤੇ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਪਤਾ ਲੱਗਾ ਕਿ ਇੱਕ ਡੀਸੀ ਤੇ ਕੈਸ਼ ਦੀ ਡਿਊਟੀ ਲਾਈ ਸੀ ਕਿ ਇਹਦੇ ਬਿਆਨ ਬਦਲਾਓ ਨਹੀਂ ਸਾਡੀ ਸਰਕਾਰ ਟੁੱਟ ਜਾਣੀ, ਸਰਕਾਰ ਸਾਡੀ ਆ, ਜੇ ਪੁਲਿਸ ਨੇ ਗੋਲੀ ਚਲਾਈ ਹੈ ਤੇ ਫਿਰ ਕਿਹਦੇ ਹੁਕਮ ਚਲਾਈ ਦੱਸੋ। ਫਿਰ ਉਹ ਨਿਰੰਕਰੀ ਸਿੰਘ ਮੜੀ ਗਈ ਸੀ ਤੇ ਨਿਰੰਕਰੀ ਗੋਲੀ ਚਲਾਈ ਤੇ ਮੈਂ ਨੀ, ਪ੍ਰਿੰਸੀਪਲ ਸੂਬਾ ਸਿੰਘ ਦੇ ਨਾਲ ਸੀ ਬਕਾਇਦਾ ਤੌਰ ਤੇ ਉਹਨਾਂ ਬੰਦਿਆਂ ਦੇ ਉੱਤੇ, ਅਸੀਂ ਆਪਣੇ ਮੁੜ ਕੇ ਬਚਾ ਸੀ, ਉਹ ਟਰੱਕਾਂ ਦੇ ਉਹਨੇ ਉਹਦੇ ਲੱਖ ਲੁੱਖ ਲੱਖ ਕੀਤਾ ਸੀ। ਬਾਅਦ ਸਾਨੂੰ ਪੜਨੇ ਕਹਿੰਦੇ ਜਿਹਨੇ ਪ੍ਰਿੰਸੀਪਲ ਯਾਰ ਇਹਦੇ ਕਾਲ ਕਾਲ ਤੇ ਪ੍ਰੈਸ ਲੱਗਾ ਜਦੋਂ ਜੀ ਜੀ ਇਹ ਤਾਂ ਲੰਘਣ ਡਿਆ ਤੇ ਇੱਥੇ ਗੋਲੀ ਚੱਲ ਗਈ ਤੇ ਇੱਥੇ ਫਸ ਗਏ ਜੀ। ਹਾਂਜੀ ਪੱਟੀ ਜੀ, ਇੱਕ ਵਾਰੀ ਫਿਰ ਤੋਂ ਆਪਾਂ ਗੱਲ ਇੱਕੋ ਹੀ ਕਰ ਰਹੇ ਸੀਗੇ ਜਹੇਦਾਰ ਸਾਹਿਬ ਦੀ, ਤੁਹਾਡੀ ਮੇਰਾ ਅੱਗੇ ਰਹਿ ਗਈ ਹੈ ਥੋੜੀ ਜਿਹੀ ਗੱਲਬਾਤ, ਕੀ ਕਹਿਣਾ ਚਾਹੋਗੇ ਬਾਕੀ ਦੀ ਕਲੀਅਰ ਕਰ ਲਈਏ। ਹਾਂਜੀ ਨਹੀਂ ਮੈਂ ਉਹੀ ਗੱਲ ਕਰ ਰਿਹਾ ਸੀ ਨਿਰੰਕ ਵਾਲੀ ਗੱਲ। ਹਾਂਜੀ ਬਕਾਇਦਾ ਤੌਰ ਤੇ ਉਹ ਇੰਸਪੈਕਟਰ ਨੂੰ ਬੁਲਾ ਕੇ ਪਾਠ ਪੜਾਇਆ ਗਿਆ, ਉਹਨੂੰ ਕਿਹਾ ਵੀ ਤੂੰ ਇਹ ਬਿਆਨ ਨੀ ਦੇਣੇ, ਇਹ ਬਿਆਨ ਨੇ ਜੇ ਇਹ ਬਿਆਨ ਦਿੱਤੇ ਤੇ ਇੱਥੇ ਸਾਡੀ ਬਦਨਾਮੀ ਬੜੀ ਹੋਣੀ, ਲੋਕਾਂ ਸਾਡੇ ਗੜ ਪੈ ਜਾਣਾ। ਉਦੋਂ ਤੇ ਲੋਕੀ ਚਲੋ ਠੀਕ ਸੀ ਜੋ ਹੋ ਗਿਆ, ਲੇਕਿਨ ਉਹੀ ਜਿਹੜਾ ਇਲਜ਼ਾਮ ਸੀ ਫਿਰ ਇਹਨਾਂ ਨੇ ਬਰਗਾੜੀ ਚ ਵਿਖਾ ਦਿੱਤਾ, ਡਬਲ ਕਲੱਚ ਵਿਖਾ ਦਿੱਤਾ, ਉਹਦੇ ਵੀ ਸਰਕਾਰ ਇਹਨਾਂ ਦੀ ਸੀ ਨਾ, ਥੋੜਾ ਰੌਲਾ ਪਿਆ ਬੜਾ ਕੁਛ ਹੋਇਆ, ਲੇਕਿਨ ਕੋਈ ਸਿਰ ਤੇ ਅਸਰ ਨਹੀਂ ਹੈਗਾ, ਉਹਦਾ ਖਿਮਿਆਜਾ ਅੱਜ ਤੱਕ ਭੁਗਤਣ ਦਾ, ਅੱਜ ਤੱਕ ਵੀ ਭੁਗਤਣਾ ਅਜੇ। ਇਸ ਕਰਕੇ ਜਥੇਦਾਰ ਸਾਹਿਬ ਨੂੰ ਚਾਹੀਦਾ ਵੀ ਜਥੇਦਾਰ ਸਾਹਿਬ ਮੈਂ ਸੋਚਦਾ ਵੀ ਦੂਜਿਆਂ ਨੂੰ ਕਹਿਣ ਦੀ ਬਲੇ ਪਹਿਲਾਂ ਆਪਣੀ ਗਿਰੇਬਨ ਝਾਪੀ ਮਾਰਨ ਵੀ ਵਾਕਈ ਉਹ ਕੌਮ ਦੇ ਜਥੇਦਾਰ ਨੇ ਕਿ ਇੱਕ ਧਿਰ ਦੇ ਜਥੇਦਾਰ। ਬਿਲਕੁਲ ਸਹੀ ਕਿਹਾ ਤੁਸੀਂ, ਬਿਲਕੁਲ ਸਹੀ ਕਿਹਾ, ਉਹ ਤਾਂ ਸਾਰਿਆਂ ਨੂੰ ਜੱਗ ਜਾਰ ਹੁਣ ਕਹਿਣ ਦੀ ਤਾਂ ਲੋੜ ਨਹੀਂ ਵੀ ਇੱਕ ਧਿਰ ਦੇ ਜਥੇਦਾਰ ਸਾਹਮਣੇ ਨਿੱਤਰ ਕੇ ਸਾਹਮਣੇ ਆ ਗਏ ਨੇ। ਅੱਛਾ ਜਿਹੜੀ ਹਿਜਾਬ ਦਾ ਮਾਮਲਾ ਹੈ ਉਹਦੇ ਵਿੱਚ ਜਿਹੜਾ ਫੈਸਲਾ ਆਇਆ ਹੈ, ਉਸ ਫੈਸਲੇ ਨੂੰ ਲੈ ਕੇ ਵਿਦਿਆਰਥੀ ਜਿਹੜੇ ਯੂਨੀਫਾਰਮ ਜਿਹੜੀ ਪਹਿਨਣੀ ਚਾਹੀਦੀ ਹੈ, ਉਹਨਾਂ ਨੇ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ, ਕੀ ਕਹਿਣਾ ਚਾਹੋਗੇ? ਜਿਹੜੀ ਜਦੋਂ ਇਸੇ ਇੱਕ ਲੜਕੀ ਨੂੰ ਪੱਗ ਬੰਨਣ ਤੋਂ ਰੋਕਿਆ ਗਿਆ ਸੀ, ਹੈਡ ਗ੍ਰੰਥੀ ਲੜਕੀ ਸੀ ਗੁਰਦੁਆਰੇ ਦੀ, ਤੇ ਉਦੋਂ ਪਹਿਲਾਂ ਇੱਕ ਕੁੜੀ ਨੇ ਬਿਆਨ ਦਿੱਤਾ ਸੀ ਮੁਸਲਿਮ ਨੇ ਤੇ ਸਿੱਖਾਂ ਨੂੰ ਪੱਗ ਬੰਨਣ ਰੋਕ ਕੇ ਵਿਖਾਓ, ਉਦੋਂ ਇਹ ਕਰਨਾਟਕ ਚ ਮਾਮਲਾ ਸੀਗਾ, ਹਾਈਕੋਰਟ ਦੇ ਵਿੱਚ ਮਾਮਲਾ ਸੀ ਹਿਸਾਬ ਦਾ, ਉਹਨਾਂ ਰੋਕ ਲਗਾਈ ਸੀ ਤੇ ਵੀ ਨਹੀਂ ਜਿੰਨਾ ਚਿਰ ਫੈਸਲੇ ਚ ਰੋਕ ਲੱਗੀ ਰਹੂਗੀ। ਉਸ ਟਾਈਮ ਤੇ ਕਾਫੀ ਰੌਲਾ ਪਿਆ, ਉੱਥੋਂ ਦੀ ਸਿੰਘ ਸਭਾ ਜਿਹੜੀ ਬੰਗਲੌਰ ਸੀ ਉਹਨਾਂ ਵੀ ਰੌਲਾ ਪਾਇਆ, ਤੇ ਰੌਲਾ ਪਾਉਣ ਤੋਂ ਬਾਅਦ ਉਹਨਾਂ ਨੇ ਫਿਰ ਅਲਾਓ ਕਰ ਦਿੱਤਾ, ਉਹਨਾਂ ਨੇ ਮਾਫੀ ਮੰਗੀ ਵੀ ਸਿੱਖਾਂ ਨੂੰ ਅਸੀਂ ਪੱਗ ਬੰਨਣ ਤੋਂ ਰੋਕ ਨਹੀਂ ਸਕਦੇ, ਉਹ ਲਟਕ ਵੀ ਨੀ ਮੰਨੀ, ਚਲੋ ਸਿੱਖਾਂ ਤੋਂ ਛੁੱਟ ਮਿਲ ਗਈ ਕੋਈ ਗੱਲ ਨੀ। ਲੇਕਿਨ ਮੁਸਲਮਾਨਾਂ ਜਿਹੜਾ ਹਿਸਾਬ ਦਾ ਚੱਲਦਾ ਸੀਗਾ ਕੇਸ ਕਰਨਾਟਕਾ ਹਾਈਕੋਰਟ ਦਾ, ਹਾਈਕੋਰਟ ਨੇ ਕਹਿ ਦਿੱਤਾ ਕਿ ਜ਼ਰੂਰੀ ਨਹੀਂ ਆ ਹਿਸਾਬ ਕੋਲ, ਜਿਹੜੀ ਸਕੂਲ ਦੀ ਯੂਨੀਫਾਰਮ ਉਹ ਬੱਚਿਆਂ ਨੂੰ ਪਾਉਣੀ ਚਾਹੀਦੀ। ਜਿਹੜੇ ਇਹਨਾਂ ਦੇ ਆਗੂ ਨੇ ਓਵੈਸੀ ਸਾਹਿਬ ਜਿਹੜੇ ਐਮ ਪੀ ਨੇ ਲੰਬੇ ਸਮੇਂ ਤੋਂ ਬਣਦੇ ਆ ਰਹੇ ਨੇ, ਪਰਿਵਾਰਕ ਨੂੰ ਫਾਦਰ ਵੀ ਬਣਦੇ ਉਹ ਬਣ ਰਹੇ, ਉਹਨਾਂ ਨੇ ਕਹਿ ਦਿੱਤਾ ਜੀ ਮੈਂ ਕਰਨਾਟਕਾ ਹਾਈਕੋਰਟ ਦੇ ਫੈਸਲੇ ਨਾਲ ਸਹਿਮਤ ਨਹੀਂ, ਕਿਉਂਕਿ ਇਹ ਸਾਡੇ ਧਰਮ ਦੀ ਸਿੱਧੀ ਦਖਲ ਦੱਸਦੀ ਹੈ, ਜਿਹੜਾ ਮੌਲਿਕ ਅਧਿਕਾਰ ਸਾਨੂੰ ਮਿਲਿਆ ਉਹਦੇ ਦਖਲ ਦੱਸਦੀ ਹੈ। ਇਸ ਕਰਕੇ ਇਸ ਆਰਡਰ ਨੂੰ, ਇਸ ਜੱਜਮੈਂਟ ਨੂੰ ਬਕਾਇਦਾ ਤੌਰ ਤੇ ਅਸੀਂ ਜਿਹੜਾ ਸੁਪਰੀਮ ਕੋਰਟ ਵਿੱਚ ਚੈਲੰਜ ਕਰਾਂਗੇ ਤੇ ਹੱਕ ਲੈ ਕੇ ਲਵਾਂਗੇ ਜੀ। ਅੱਛਾ ਪੱਟ ਸਾਹਿਬ, ਸਮਾਜਵਾਦੀ ਪਾਰਟੀ 304 ਸੀਟਾਂ ਦੇ ਜੇਤੂ ਸੀ, ਪਰ ਮਸ਼ੀਨਾਂ ਦੀ ਕਰਾਮਾਤ ਨਾਲ ਜਿੱਤੀ ਭਾਜਪਾ, ਕੁਸਰ ਮਸਤਰ ਸ਼ੁਰੂ, ਮੌਰੀਆ ਦਾ ਇਹ ਬਿਆਨ ਹੈ। ਬਕਾਇਦਾ ਤੌਰ ਤੇ ਸਾਡੇ ਹੈਗੇ ਨੇ ਜੀ ਸਵਾਮੀ ਪ੍ਰਸਾਦ ਮੌਰੀਆ ਜੀ, ਯੂਪੀ ਦੀ ਜੋਗੀ ਸਰਕਾਰ ਦੇ ਵਿੱਚ ਉਹ ਡਿਪਟੀ ਮੁੱਖ ਮੰਤਰੀ ਰਹੇ ਨੇ। ਅੱਛਾ ਜੀ, ਓਬੀਸੀ ਨੂੰ ਬਿਲੋਂਗ ਕਰਦੇ ਨੇ, ਉਹਨਾਂ ਨੇ ਅਖੀਰ ਦੇ ਉੱਕੇ ਹਵਾ ਦਾ ਰੁੱਖ ਵੇਖਿਆ ਤੇ ਉਹ ਵੀ ਛੱਡ ਕੇ ਆ ਗਏ, ਨਾਲੇ ਜੋਗੀ ਨਾਲ ਵੈਸੇ ਵੀ ਨਹੀਂ ਸੀ ਬਣਦੇ ਉਹਨਾਂ ਦੇ, ਸੱਪਾ ਚੋਂ ਟਿਕਟ ਲਈ, ਟਿਕਟ ਲੈ ਕੇ ਇਲੈਕਸ਼ਨ ਲੜੀ ਤੇ ਹਾਰ ਗਏ। ਹੁਣ ਉਹਨਾਂ ਦਾ ਕਹਿਣਾ ਵਾ ਵੀ ਮਸ਼ੀਨਾਂ ਚ ਕੋਈ ਗੜਬੜ ਕੀਤੀ ਗਈ ਹੈ, ਜਿਸ ਹਿਸਾਬ ਨਾਲ ਸਾਨੂੰ ਮੈਂਡੇਟ ਮਿਲਿਆ ਸੀ ਸੱਪਾ ਨੂੰ ਮਿਲਿਆ ਸੀ, 304 ਸੀਟਾਂ ਤੇ ਜੇਤੂ ਸੀ, ਭਾਜਪਾ ਨੂੰ ਸਿਰਫ 99 ਸੀਟਾਂ ਮਿਲਦੀਆਂ ਸੀਗੀਆਂ, ਭਾਜਪਾ ਵਾਲੇ ਆਪ ਮੰਨਦੇ ਸੀ ਪਿਆ ਕੁਛ ਹੋ ਰਿਹਾ ਵਾ, ਤੇ ਜਿਹੜੀਆਂ ਮਸ਼ੀਨਾਂ ਦੇ ਦੋ ਟਰੱਕ ਫੜੇ ਗਏ ਸੀਗੇ ਵਾਰਾਣਸੀ ਦੇ ਵਿੱਚ ਉਹ ਕਿਹਦੇ ਸੀਗੇ, ਕਿਉਂ ਨੀ ਦੱਸ ਰਹੀ ਸਾਨੂੰ ਸਰਕਾਰ ਨੇ ਦਿੱਤਾ, ਪੂਰੇ ਚੋਂ ਕਿੰਨੇ ਟਰੱਕ ਇਹਨਾਂ ਨੇ ਹੇਰਾਫੇਰੀ ਕੀਤੀ ਹੈ, ਇਸ ਕਰਕੇ ਇਹ ਹੇਰਾਫੇਰੀ ਕਰਕੇ ਜਿੱਤੇ ਆ, ਕਿਉਂਕਿ ਵੋਟਾਂ ਲੈ ਕੇ ਨਹੀਂ ਜਿੱਤੇ।
ਇਹਦੀ ਜੇ ਕਿਤੇ ਪੜਤਾਲ ਹੋ ਜੇ ਤੇ ਇਹਦੀ ਸਚਾਈ ਸਾਹਮਣੇ ਆਜੂਗੀ ਭਾਈ ਪੜਤਾਲ ਕਿਹਨੇ ਕਰਨੀ ਹੈ ਸੀਬੀਆਈ ਨੇ ਈਡੀ ਨੇ ਐਨ ਆਈ ਨੇ ਜਿਹਨਾਂ ਬਾਰੇ ਕਿਹਾ ਵੀ ਤੁਸੀਂ ਸੈਂਟਰ ਸਰਕਾਰ ਦਾ ਪਿੰਜਰੇ ਦਾ ਤੋਤਾ ਤੁਹਾਡੀ ਪੜਤਾਲ ਅੱਗੇ ਸੈਂਟਰ ਕੋਲ ਨਹੀਂ ਕਰਨੀ ਇਸ ਕਰਕੇ ਜੋ ਵੀ ਜਿੱਥੇ ਵੀ ਬਰਦਾਸ਼ਤ ਕਰੋ ਜੀ ਚਲੋ ਮਿਹਰਬਾਨੀ ਭੱਟੀ ਸਾਹਿਬ ਥੈਂਕ ਯੂ ਸ਼ਾਮ ਨੂੰ ਮਿਲਦੇ ਸ਼ੁਕਰੀਆ ਰੱਬ ਰਾਖਾ ਤੁਸੀਂ ਸੁਣ ਰਹੇ ਹੋ ਚਾਵਲਾ ਨਿਊਜ਼ ਨੈਟਵਰਕ ਟੋਰਾਂਟੋ CNN ਟੋਰਾਂਟੋ